बिस्मिल्लाहिर्रहमानिर्रहीम, अस्सलाम वालेकुम। कैसे हैं सब? उम्मीद करती हूँ अल्लाह के करम फजल और शुक्र के साथ सब ठीक होंगे। तो व्लॉग का करते हैं जी आगाज़। तकरीबन 8-9 बजे का टाइम है जी। तो अनाया फातिमा अपनी आंटियों के साथ खेल रही है। तो मैं कल लेके आई थी, बाज़ार गई थी, तो बर्गर लेके आई थी, चिकन लेके आई थी साथ में। तो मतलब वो कैचअप, खीरा, मतलब छोटी मोटी चीज़ें लेके आई थी ना बर्गर बनाने के लिए। नीलम इनकी इसकी आंटियाँ जो है ना, वो कह रही थी कि ये ना चलना शुरू किया। तो मैंने कहा था कि मुरुंडा जो है ना वो आप लोगों को मैं मंगवा देती हूँ, कहते हैं नमकीन चीज़ें। मैंने कहा चले साथ में, वीडियो मेरी बन जाएगी। तो मैं बर्गर बनाती हूँ, तो बर्गर बनाने लगी हूँ। तो जिसके लिए लहसुन प्याज है ना बना, लहसुन नहीं सॉरी प्याज हरी मिर्ची। तो अम्मी जी कह रही कि साथ में ना बारीक बारीक आलू ना एक आधा डाल लो। मैंने कहा चले ठीक है। तो अम्मी जी ने धोया जी बर्तन, अभी पीड़ी धोने लगी हैं। अम्मी ओ केड़ी शे दा बूटा लंबा हो गया? सेबा दा ये लंबा ही हो गया है, ये लगता है लंबा ही होना है। मैंने कोल जाके खानी है तुहानू। यहाँ का कसम से पानी मीठा है, जैसे देर कर बर्तन धोते पानी पी लो, कपड़े धोते पानी पी लो। किन्नू दा बूटा मैं चंगा कीता जिहड़ा इत्थे सारे पुट दिते ने, निरा गांदे थे सुंडगा ने। चंगा कीता जी, आ टिणिया जिहा वल्लां उग गईआं ने, इह रहण दे जमी, सर्दियां नूं हो सकदा हो जाण। और नची अच्छा जी, ये ना इसकी एक ही शाख है। अम्मी ये तो इतनी लंबी डाणी है, इसकी और कोई शाख नहीं है। बस इस सीधी एक ही टाणी है, जिस तरह सफेद जाता है ना फिर एवं कोई चीज ना लगी। आ दस भाई फ्याज, भाई फ्याज खुबानी का बूटा लाया से बेचारे ने, वह सुक गया। मुल लै आंदा जा आंटी देडे सोने। अम्मा थोड़े दो नहीं सी? मैं क्या उतो लै के आवा, पर तेन मैं क्या तो होना जो नहीं, वो सुख गया, सुख गया सी। बजैर भी इन्होंने पाए बड़ा कसब किया पर वो सुख गया। हाँ जी नहीं सुने ने। सुबह मैं बर्गर बनाने लगी थी, तो सारी चीजें मैंने कट कर करके रखी। तो खाला बनाने लगी थी जी चावल, कहने की शाम को बना लेना। अभी अनाया फातिमा सो रही है, तकरीबन 2 बज गए हैं और यहाँ पे अभी छाँव है। तो मैंने कहा चले मैं बना लेती हूँ प्याज। घी मैंने इसलिए कम ले लिया क्योंकि बस थोड़ा सा ना घी को अच्छे से फ्राई कर लेती हूँ। मैं सो गई थी, चावल खा के तो मैं सो गई थी। हाँ जी क्या मसला है, चावल खा के तो मैं सो गई थी, नींद आ गई थी मुझे।
जाइए। अच्छा जी, प्याज फ्राई हो गए, चिकन डालने लगी। अम्मी जी कह रही कि आधा डाल लो, आधा ना ਇਹਦੇ ਵਿੱਚ ਰੱਖਣਾ ਕੀ ਤੇ ਪਾਣਾ ਕੀ। ਮੈਂ ਤਾਂ ਉਹਨਾਂ ਪਿਆਜ਼ ਜ਼ਿਆਦਾ ਪਾਏ ਨੂੰ, ਫਿਰ ਮੈਂ ਆਲੂ ਰਹਿਣ ਦਿਆਂ ਨੂੰ ਹੈਂ। ਅੰਮੀ ਜੀ ਨੇ ਬੋਲਾ ਤਾਂ ਕਿ ਆਲੂ ਵੀ ਡਾਲ ਲਓ। ਆਲੂ ਨਾਰੇ ਡਾਲ ਸੀ ਜੀ, ਆਲੂ ਜੀ ਮੰਮੀ ਚਿਕਨ ਮੈਨੂੰ ਚਿਕਨ ਰੱਖਿਆ ਤਾਂ ਜਿੱਥੇ ਜੀ ਮੈਂ ਤੋਂ ਨਾ ਸਾਰਾ ਠੰਡਾ ਓਪੜਾ। ਅੰਮੀ ਹੁਣ ਕਿਵੇਂ ਖੁੱਲੇਗਾ? ਚਿਕਨ ਮੇਰਾ ਖੁੱਲ ਗਿਆ ਥਾ। ਅੰਮੀ ਜੀ ਕਹਿ ਰਹੀ ਕਿ ਆਲੂ ਵੀ ਡਾਲ ਲਓ। ਅੰਮੀ ਕੀ ਆਪਣਾ ਫਰਮਾਇਸ਼ ਹੋਇਆ, ਮੈਨੇ ਆਲੂ ਡਾਲ ਦੀ, ਮੈਨੂੰ ਪਤਾ ਨਹੀਂ ਵਿੱਚ ਹੈ ਨੀ ਥੋੜ੍ਹਾ ਨਾ ਚਿਕਨ ਦੀ ਬੁਣਾਈ ਕਰ ਰਹਾ ਨਾ। ਅੱਛਾ ਜੀ, ਮੈਨੂੰ ਥੋੜ੍ਹਾ ਜਿਹਾ ਨਾ ਪਾਣੀ ਡਾਲ ਦਿਓ ਤਾਂ ਮੇਰਾ ਚਿਕਨ ਜੋ ਹੈ ਨਾ ਉਹ ਅਲੱਗ ਹੋ ਜਾਏ। ਹਾਂਜੀ ਅੱਛਾ ਜੀ, ਸਬਜ਼ ਮਸਾਲੇ ਡਾਲ ਦਿੱਤੇ, ਨਮਕ ਲਾਲ ਮਿਰਚ ਕੱਪ ਪਾਊਡਰ, ਹਲਦੀ, ਮਸਾਲਾ ਭੁੰਨ ਚੁੱਕਾ। ਅੱਛੇ ਸੇ ਥੋੜ੍ਹਾ ਥੋੜ੍ਹਾ ਦੂਜੇ ਵਾਲਾ ਮਸਾਲਾ ਡਾਲਤੀ, ਅੱਛੇ ਸੇ ਮਸਾਲਾ ਕੀ ਚਟਨੀ ਜੀ ਬਣਾਈ ਜੀ ਮੈਨੇ, ਬਹੁਤ ਹੀ ਕੰਮ ਡਾਲਤੀ ਗਾ ਥੋੜ੍ਹੀ ਦੇਖੋ ਚੈੱਕ ਕਰੋ। ਸਾਰੇ ਮਸਾਲੇ ਪਵਾ ਲੈਣੇ ਮੇਰੀ, ਮੈਂ ਧੁੱਪੇ ਨਾ ਤੈਨੂੰ ਆਉਣ ਦਿਆਂ, ਪਰ ਆਨੀ ਮੈਂ ਆਪ ਹੀ ਬਣਾਉਣੀ ਹੈ। ਵੇਖੀ ਇਹ ਸਾਰਾ ਦਿਨ ਛਾਂ ਇੱਥੇ ਤਰੇਕਾਂ ਦੀ ਹੁੰਦੀ ਹੈ, ਵੇਖੋ ਸ਼ੁਕਰ ਆ ਜੋ ਆਪ ਹੀ ਵਗਦੀ ਹੈ। ਅੱਬੂ ਪਿਆਂ ਅਸੀਂ ਗਰਮੀ ਆ ਛਾਵੇਂ ਹੋ, ਨਾ ਮੇਤੀ ਇੱਕ ਬੜੇ ਸੋਹਣੇ ਪਤਾ ਹੀ ਨੀ ਲੱਗਣਾ, ਲੂਣ ਮਿਰਚ ਚੱਕ ਲੈਣੀ ਤੇ ਹੋਰ ਪਾ ਲੈ। ਦੁਪਹਿਰ ਰਹਿ ਕਰਦੀ ਸਪਨ ਮੈਂ ਸੁੱਤਾ ਸਤੇ, ਵਾਹ ਜੀ ਵਾਹ, ਮੈਂ ਸੁੱਤਾ ਸਤੇ ਹੀ ਕਰਦੀ ਰਹੀ ਹਾਂ ਫਿਰ ਤੋ ਮੈਂ
ਆਪਣੇ ਕਰਨਾ ਮਿੱਟੀ ਕੋਈ ਵਿੱਚ ਨਹੀਂ ਲਗਾਉਣਾ, ਕੋਈ ਪਿਆਜ਼ ਨਹੀਂ ਲਗਾਉਣਾ, ਕੋਈ ਵਿੱਚ ਰਹਿਣਾ ਕਿਉਂ ਨਹੀਂ ਨਹੀਂ ਉਹ ਵੀ ਜੇ ਜ਼ਿਆਦਾ ਫਿਲਿੰਗ ਕਰ ਲਓ ਨਾ ਫਿਰ ਜੁੜਨੀ ਨਹੀਂ ਨਹੀਂ ਜੁੜਨਾ ਨਹੀਂ ਜ਼ਿਆਦਾ ਫਿਲਿੰਗ ਕਰ ਲਓ ਨਾ ਤਾਂ ਉਹ ਫਿਰ ਨਾ ਬੰਦ ਨਹੀਂ ਹੁੰਦੇ ਸਾਰੇ, ਫਿਰ ਉਹ ਖਰਾਬ ਹੋ ਜਾਣਗੇ। ਕੋਈ ਬਸ ਸਿਰਫ ਅੰਡਾ ਫਰਾਈ ਕਰਕੇ ਅਤੇ ਅੰਡਾ ਲਗਾਉਣਾ ਇਹਨਾਂ ਦੇ ਵਿੱਚ, ਚਿਕਨ ਲਗਾ ਲੈਣੀ ਆ ਭਰ ਭਰ ਕੇ ਅਤੇ ਫਿਰ ਅੰਡਾ ਲਗਾ ਲਾਂਗੇ ਬਸ ਇਸ ਤਰ੍ਹਾਂ। ਪਿਆਜ਼ ਤਾਂ ਪਾਉਣੇ ਸਮੇਂ ਨਹੀਂ ਨਹੀਂ ਉਹ ਸਮਾਨ ਪਿਆਜ਼ ਜਿਹੜਾ ਨਾ ਉਹ ਸਾਰਾ ਫਿਰ ਇੱਕ ਤਿਉਂਦੇ ਨਾਲ ਜਿਹੜਾ ਨਾ ਉਹ ਜਿਹੜਾ ਮੈਂ ਤੈਨੂੰ ਵਿਖਾਏ ਸੀ ਨਾ ਕੱਲ੍ਹ ਦੂਸਰੇ ਸਮਾਨ ਗੋਲ ਹੁੰਦੇ ਨੇ ਨਹੀਂ ਉਹ ਸਮਾਨ ਤਿਲਾਂ ਵਾਲੇ ਨੇ ਦੂਸਰੇ ਉਹਦੇ ਨੇ ਕੀ ਉਹਨਾਂ ਨੇ ਜ਼ਿੰਗਰ ਬਰਗਰ ਬਾਜੀ ਉੱਥੇ ਮੰਗਵਾਏ ਸਨ ਮੈਂ ਮੇਰੇ ਬਿਮਾਰ ਹੋਣ ਤੋਂ ਪਹਿਲਾਂ ਪਤਾ ਕੀ ਜੋ ਗਿਆ ਸਾਂ ਚੀਜ਼ੀ ਕੋਲ ਲਿਆ ਕੇ ਦੇਣੀ ਔਰ ਆਪਣੀ ਵਾਰੀ ਐਸੀ ਕੋਈ ਖੁੱਟੀ ਕੁਛ ਸ਼ੈ ਨਹੀਂ ਉਹ ਦਿੰਦੀ ਅੱਗੋਂ ਮੇਰੇ ਕੋਲ ਵੀ ਡਿੱਲ ਲਵੇ ਅੱਗੋਂ ਮੇਰੇ ਕੋਲ ਵੀ ਡਿੱਲ ਲਵੇ ਬਈ ਤੂੰ ਖਾਬ ਹੈ ਕੁਛ ਦੀ ਹੈ ਮਾਣੋ ਨਾ ਫਟ ਨਾ ਮੇਰੀ ਮੰਮਾ ਦਾ ਕੰਮ ਇੱਕ ਵੀ ਖਰਾਬ ਕਰੋ ਨਾ ਫਤਮਾ ਨਾ ਫਤਮਾ ਮੇਟੀ ਚਲੋ ਮੰਮਾ ਦਾ ਕੰਮ ਤੇ ਖਰਾਬ ਕਰੋ ਇੱਕ ਵਾਰੀ ਚੱਲ ਚੱਲ ਮੇਟੀ ਅੱਛਾ ਜੀ ਨਾਇਫਤ ਮੈਂ ਕਮੀਜ਼ ਉਤਾਰੀ ਹੋਈ ਹੈ ਅੰਮੀ ਜੀ ਨੇ ਹਨਾ ਲੈਣੀ ਕਿ ਜਾ ਰਹੀ ਸੀ ਔਰ ਇਸ ਲਈ ਜੋ ਹੈ ਨਾ ਮੈਂ ਨਹੀਂ ਦਿਖਾ ਰਹਾ ਮੈਂ ਮੈਨੇ ਮੈਂ ਵਸ਼ ਕੋ ਬੋਲਾ ਹੈ ਮੈਨੇ ਮੈਂ ਵਸ਼ ਕੋ ਬੋਲਾ ਕਿ ਜੋ ਹੈ ਨਾ ਜਬ ਯੇ ਤੀਨ ਚਾਰ ਸਾਲ ਕੀ ਹੋ ਜਾਏਗੀ ਨਾ ਚਾਰ ਸਾਲ ਕੀ ਤੋ ਮੈਂ ਇਸਕੋ ਕੈਮਰੇ ਮੈਂ ਦੇਖੂੰ ਆਈ ਸਮਝ ਆਹੋ ਮੈਂ ਉਹਦੇ ਭਾਈ ਨੂੰ ਮੈਂ ਉਹਦੇ ਭਾਈ ਬਾਸ ਨੂੰ ਵੀ ਆਖਿਆ ਸੀ ਮੈਂ ਕਿ ਮੈਨੂੰ ਕੈਮਰੇ 'ਚ ਨਾ ਵੇਖਾਂ ਮੇਟੀ ਪਰ ਨਾ ਡਾਕਟਰ ਬਣਨਾ ਹੈ ਨਾ ਮੇਟੀ ਹਾਂ ਕ੍ਰਾਂ ਪਾਕ ਦਾ ਹਾਫਜ਼ ਇਹ ਕੰਮ ਪਹਿਲਾਂ ਇਸ ਵਾਰ ਜਦ ਤੂੰ ਮੈਂ ਆਪ ਵੀ ਮੈਂ ਇਸ ਨੂੰ ਆਖਿਆ ਚਾਰ ਸਾਲ ਦੀ ਹੋਈ ਇਹਨੂੰ ਇਹਨੂੰ ਦੱਸਣਾ ਹੀ ਨਹੀਂ ਵੀ ਯੂਟਿਊਬ ਕੀ ਹੁੰਦਾ ਹੈ ਮੋਬਾਈਲ ਕੀ ਹੁੰਦਾ ਹੈ ਯੂਟਿਊਬ ਕੀ ਹੁੰਦਾ ਹੈ
ਚੀਜ਼ਾਂ ਹੁੰਦੀਆਂ ਕੀ ਨੇ, ਵੀਡੀਓ ਕੀ ਹੁੰਦੀ ਹੈ, ਮੈਂ ਕਿਹਾ ਦੱਸਣਾ ਹੀ ਇਹਨੂੰ ਦੱਸਣਾ ਹੀ ਨਹੀਂ। ਉਹਨੇ ਛੱਪੀ ਚ ਪਾ ਲਈਏ ਨਾ ਫਾਤਮਾ, ਨਾ ਫਾਤਮਾ, ਨਾ ਫਾਤਮਾ ਦੇ ਦੇ ਮਾਮੂ ਕੋ ਦੇ ਦੋ, ਆ ਜਾਊ ਦੇ ਦੇ ਕਿੱਡੀ ਸ਼ਾਈ ਕਾਲ ਕਰ ਦੇ ਨਾ ਫਾਤਮਾ ਦੇ ਦੋ, ਵੇਖਿਆ ਦੀਦੀ ਇਹ ਵੇਖਿਆ ਕੀ ਕਰਦੀ, ਨਾ ਫਾਤਮਾ ਨਹੀਂ ਐਸ਼ੇ ਨੀ ਨਾਇਆ ਨਾਇਆ ਫਾਤਮਾ ਦੇ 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 ਕੱਪੜੇ ਲਿਆ ਕੇ ਡਾਂ ਦਾ ਪੀਤੀ ਨੂੰ ਆਵੇ ਤੇ ਕੰਮ ਦੇ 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 ਮਾਮੂ ਨੂੰ ਚੀਜ਼ ਦੇ ਦੇ ਏਦੇ ਦਿਓ ਨਾ ਏਦੇ ਫਾਤਮਾ ਏਦੇ ਏਦੇ ਉੜਾ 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 ਏਦੇ ਦੇ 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 ਮੈਨੂੰ ਵੀ ਉੜਾ ਤੈਨੂੰ ਲਿਆ ਤੂੰ ਕੁਛ ਉਹ ਲੈ ਊਟੇ ਲੈਣੇ ਨੀ ਊਟੇ ਲੈਣੇ ਨੀ ਹੁਣ ਮੋਟਰਸਾਈਕਲ ਤੇ ਉੜਾ ਤੈਨੂੰ ਦਵਾ ਮੈਂ ਤੇ ਮੈਂ ਹੁਣ ਉੜਾ ਤੈਨੂੰ ਫੜਾਕ ਲੈ ਕੇ ਆਵੇ ਡੰਗ ਕਰਦੀ ਅਗੋ ਮੂੰਹ ਚ ਕੱਢਣੇ ਮੈਂ ਕੀਤਾ ਤੇ ਮੂੰਹ ਭਰਨਾ ਆਪਣੀ ਨਾਲ ਨਾਇਆ ਫਾਤਮਾ ਏਦੇ ਵੇਖੋ ਨਾਇਆ ਫਾਤਮਾ ਉਹਦਾ ਵੇਖੋ ਮੇਰੀ ਧੀ ਆ ਲਾ ਲੈ ਲੈ ਮੇਰੇ ਕੋਲ ਚੱਲ ਹਾਂ ਹੁਣ ਮੇਰੇ ਕੋਲ ਮੰਗ ਮੰਗ ਮੇਰੇ ਕੋਲ ਹੁਣ ਮੰਗ ਮੇਰੇ ਕੋਲ ਹੁਣ ਉਸ ਪਾਸੇ ਆਉਣ ਲੱਗਿਆ ਐ ਅੱਗੇ ਨੀ ਕਰਦੀ ਸਮੇ ਨਾਲ ਵੀ ਮਾਣੋ ਆ ਲੈ ਮਿੱਟੀ ਬਿੱਲੀ ਅੱਛਾ ਜੀ ਵੇਖੋ ਕਿੰਨੀ ਧੁੱਪ ਹੈ ਅਸੀਂ ਹਫ਼ਤਰੇਕ ਦੇ ਛਾਵੇਂ ਚ ਰਹਿਣਾ ਹੁਣ ਬੈਠੇ ਨੇ ਵਰਨਾ ਇੱਥੇ ਖਲੋਣ ਨਹੀਂ ਪਾਉਂਦਾ ਜਿੱਥੇ ਮੈਂ ਕੈਮਰਾ ਲੈ ਕੇ ਖਲੋਤਾ ਹਾਂ ਨਾ ਓਏ ਹੋਏ ਹੋਏ ਸ਼ੁਕਰ ਜੀ ਮਾੜੀ ਮੋਟੀ ਹਵਾ ਪਈ ਚੱਲਦੀ ਹੈ ਚੈੱਕ ਕਰੋ ਯਕੀਨ ਮੰਨੋ ਬੜੀ ਗਰਮੀ ਹੈ ਟਾਈਮ ਤਾਂ ਸਾਹ ਤੁਹਾਨੂੰ ਤਕਰੀਬਨ 2:30 ਵਜੇ ਨੇ ਅਜੇ ਦੁਪਹਿਰਾਂ ਦੇ ਹੈ ਅੰਮਾ ਇਹਨੂੰ ਲੈ ਲਿਆ ਮੈਂ ਉੱਥੇ ਦੀਆਂ ਵਾ ਜਾ ਕੇ ਆਮਰਾ ਫਾਰ ਮੈਂ ਨਾਲ ਲੱਗਾ ਮੇਰੇ ਕੋਲ ਜਿੰਨੀ ਖਲੋਤਿਆ ਪੈ ਜਾਂਦਾ ਚੱਲ ਅੰਮਾ ਚੰਦ ਤਾਰੇ ਦੇ ਪਾਣੀ ਆਂਡੀ ਯਾਰ ਸਾਰੇ ਬਣਾ ਲੈਣੇ ਸਰ ਨਾ ਇੱਕੋ ਵਾਰੀ ਹੈ ਚਲੋ ਅੱਛਾ ਜੀ ਅਸੀਂ ਆਂਡੇ ਉਸ ਹਿਸਾਬ 'ਚ ਲੈ ਕੇ ਸਨ ਮਤਲਬ ਕਿ ਦੋ ਬਰਗਰਾਂ ਦਾ ਇੱਕ ਆਂਡਾ ਛੇ ਆਂਡੇ ਸਨ 12 ਬਰਗਰ ਨੇ ਅਤੇ 6 × 12 ਠੀਕ ਹੈ ਨਾ ਤਾਂ ਉਹ ਫਿਰ ਉਸ ਹਿਸਾਬ ਦਾ ਫਿਰ ਜੇ ਇਕੱਠਾ ਮੈਸ਼ ਹੀ ਬਣਾ ਲੈਣ ਮੈਂ ਮੈਸ਼ ਬਣਾ ਲੈਣ ਅਤੇ ਫਿਰ ਉਹ ਜਿਹੜਾ ਹਿਸਾਬ ਨਹੀਂ ਰਲਦਾ ਉਹ ਫਿਰ ਇੱਕ ਆਂਡਾ ਇੱਕ ਬਰਗਰ 'ਤੇ ਲੱਗਣਾ ਅੰਡਾ ਖਿਲਾਰਨਾ ਨਾ ਚੋਖਾ ਪੀਸ ਫਿਰ ਹੋ ਜਾਂਦੇ ਇਹਦਾ ਰੋਲਾ ਕੋਈ ਨਹੀਂ ਪਹਿਲਾਂ ਬਣਾ ਤੇ ਲੈ
ਤੇ ਆਂਡੇ ਵਿੱਚ ਹੋਜੇ ਮਰਚਾਂ ਤੇ ਪਾਣੀਆਂ ਸਰ ਆਂਡੇ 'ਚ ਉਹ ਨਹੀਂ ਨਹੀਂ ਤੇ ਹੋਰ ਕੀ ਹੈ ਮੈਂ ਇਸ ਹਿਸਾਬ ਦਾ ਕਿਉਂਕਿ ਅੱਗੇ ਵੀ ਮੈਂ ਜਦੋਂ ਬਰਗਰ ਬਣਾਉਂਦੀ ਸੀ ਨਾ ਤੇ ਮੈਂ ਇਸ ਹਿਸਾਬ ਦਾ ਬਣਾਉਂਦੀ ਸੀ ਮੈਂ ਇਸ ਹਿਸਾਬ ਦੇ ਲੈ ਕੇ ਅਸੀਂ ਅੰਡੇ ਉਹ ਅੱਧਾ ਵਿੱਚ ਲੱਗ ਜਾਂਦਾ ਉਹ ਵਾਲਾ ਇਹ ਜਿਹੜਾ ਚੇਂਜ ਜ਼ਬਰਦਸਤ ਹੋ ਗਿਆ ਜ਼ਬਰਦਸਤ ਨਹੀਂ ਵੈਲ ਐਂਡ ਗੁੱਡ ਹੋ ਗਿਆ ਓਕੇ ਦੀ ਰਿਪੋਰਟ ਜੀ ਐਂਡ ਚੱਲ ਇਹ ਬਾਅਦ ਚ ਕਰ ਲਈ ਪਹਿਲਾਂ ਬਣਾ ਲੈ ਹੈਂ ਯਾਰ ਬਾਅਦ ਚੋਂ ਕਰ ਤਲ ਲਈ ਨਾ ਤਾਂ ਹੀ ਤੇਰਾ ਬੂ ਤੇ ਆਉਂਦਾ ਸੀ ਨਾ ਗਰਮੀ ਚ ਮੈਂ ਬਸ ਨਾ ਕਾਮ ਘਰ ਨਹੀਂ ਸਰਦੀ ਹੋਵੇ ਨਾ ਫਿਰ ਹੋਰ ਹਿਸਾਬ ਏ ਗਰਮੀ ਚ ਤੇ ਤੋਬਾ ਤੂੰ ਪਿਛਾਂ ਹੋ ਜਾ ਹਾਂ ਤੇ ਮੈਂ ਹੂੰ ਜ਼ਿਆਦਾ ਚੀਜ਼ਾਂ ਨੇ ਪਾਈਆਂ ਮੇਰੇ ਤੇ ਇਹੋ ਜਿਹਾ ਕੰਮ ਜਿਹੜੇ ਨੇ ਇਹ ਤੇ ਸਰਦੀਆਂ ਹੋਵੇ ਗਰਮੀਆਂ ਤੇ ਨਹੀਂ ਹੁੰਦਾ ਅਸਮਾਨ ਸੋ ਕਦੇ ਆਉਂਦਾ ਏ ਅਮਾ ਇਹ ਸ਼ੈ ਬਣਾ ਤੇ ਆ ਫਿਰ ਆਮ ਪਰ ਉਹ ਖਾਣੀ ਜੀ ਕੋਈ ਹੁੰਦੀ ਸ਼ੈ ਫਿਰ ਮੈਂ ਕਦੀ ਨਹੀਂ ਹੂੰ ਮੈਂ ਮੇਰੇ ਪੁੱਤਰ ਸਾਦੀ ਰੋਟੀ ਵੀ ਪੱਕੇ ਨਾ ਉਹ ਵੀ ਗਰਮੀ 'ਚ ਲਾ ਕੇ ਬਸ ਅੰਮੀ ਮੈਂ ਖਾ ਲਓ ਨਾਲੇ ਮੇਰੀ ਬਣਦੀ ਹੋਰ ਉੱਥੇ ਮੈਂ ਸ਼ੈ ਚਮਚਾ ਲੈਣਾ ਸੀ ਨਾ ਉਹ ਚੌੜਾ ਚਮਚਾ ਦਰਖਤ ਕੋਲ ਨੇ ਇਹਨਾਂ ਦੀ ਬੜੀ ਪਹਿਲੇ ਪੈਰ ਬੜੀ ਛਾਂ ਹੁੰਦੀ ਹੈ ਇਸ ਵੇਲੇ ਜਿਹੜਾ ਕੁਛ ਵੇਖੋ ਹਵੇਲੀ ਦੀ ਬਾਰ ਬਾਰ
ਉਸਮਾਨ ਆ ਜਾ ਜ਼ਬੈਰ ਹੁਣਾਂ ਨੂੰ ਦੇਖਿਆ। ਹਾਂਜੀ ਇੱਕ ਲੂਣੀ ਚਟਨੀ ਜਿਹੜੀ ਹੈ ਨਾ ਰਾਇਤੇ ਵਾਲੀ, ਉਹ ਪੁੱਛ ਕੇ ਆਈ ਲੈ ਰੇਬੜੀ ਤੋਂ ਨੀਲਮ ਨੂੰ, ਉਹਨਾਂ ਕੋਲ ਹੋਣਗੇ ਦੁਪਹਿਰੇ, ਉਹਨਾਂ ਚਾਵਲ ਪਕਾਏ ਉਹਨਾਂ ਕੋਲ ਹੋਣੀ ਹੈ। ਚਲੋ ਅੰਮੀ ਜੀ ਤੁਸੀਂ ਵਿਖਾਓ, ਉਹ ਕੈਚਅਪ ਖਰੋਜ ਲੈ ਕੇ ਮੈਨੂੰ ਅਤੇ ਉਹ ਲਾ ਉਹ ਠੰਡੇ ਕਰਨੇ ਜੇ ਆਪੂ ਪਾ ਦੇ ਚਟਨੀ ਅਤੇ ਲੂਣੀ ਚਟਨੀ। ਆਹ ਜਿਹੜਾ ਚਿਕਨ ਵਾਲੇ ਨਾ ਕੱਲ੍ਹ ਪਤਾ ਕਿਹਦਾ 160 ਰੁਪਏ ਦਾ ਦਿੰਦੇ ਨੇ, ਆਲੂ ਵਾਲਾ ਜਿਹੜਾ ਉਹ 120 ਰੁਪਏ ਦਾ। ਉਹਨਾਂ ਨਾਲ ਚੈੱਕ ਕਰਕੇ ਦੱਸੋ ਜ਼ਬੈਰ ਨੀਲਮ ਨੂੰ ਸਭ ਨੂੰ।